अस्सलाम वालेकुम, क्या हाल है वीरो? ठीक है? तो भी ऐसे ठीक है, अमन सुकून शांति है भाई। वीरो आज का व्लॉग करने हैं शुरू। सवेर सवेर नाल उठे हैं, हूँ टाइम तकरीबन 7:30 का थी गए। तो असं जारी नवी फसल में काश्त करनी है, उन्दे ना जिता उन्दे प्लाट पानी नेवन किते साकू साफ कसी की जरूरत आई, जेरी साड़ी है खराब थी पई है। असं हूँ दो बंदे मिल के सवेर सवेर नाल असं बने दे पाए हैं कसी को। एक कसी बहुत दूर वैंती पई है, एक बंदा दू नीच बने ते दू बंदे फर्स्ट टाइम इच बना वैन पहले टाइम, क्योंकि असं जोर लैसू मेहनत करके जल्दी जल्दी फारिग थीसू। तो वला बैठिए सामने पौधे दो ते कसी दे तलो कसी टपती पई है। तो इवें बस समझो 5.5-6 फुट ते वड़ी माखी बैठी है थी। वला मैं डरदा भी मैं चलो इमें बंदा नाल हो सी पिया पिया हौसले नाल काम शुरू करे सूँ ते कामयाब थी वे सूँ। ओ भाई खड़े थी आप पौधे दे परो ते मैं वीडियो बनाने वास्ते थोड़ा अगह थी आया। ये हूँ असा काम पे शुरू करें दे ये जल वाले बन वे सी ते ये भी तो आपको दिखे सूँ। मेहनत तो ढेसर दी लगती है लेकिन इधर ते बस यार क्या आख सकते हैं, इधर ते स्प्रे मरेंदा पिया हमी ते चाचू अभी रोक दीते उन्हें आके स्प्रे न करते एक बला बना में अखलवा गिने कही नाल जरी स्प्रे होंगी एक बारी मार लो 3 महीने कुजा नहीं जमता इन बीच भला जेकर कुजा जम जाए तो पानी जरा आंदे ना उनकी रुकावट बना रहा है वे वो पानी जल्दी थींदा भी नहीं। इस वास्ते सबको डबल मेहनत करनी पै गई है। आज मैं खड़ा फुल कावड़ा आज मैं स्प्रे मार के आराम करे सा जूँ या खलीज वैसी इंदा इतना इतना कुजा थी आते 24 घंटे बाद भला इंदे तो मैं स्प्रे कर दे सा। हूँ असें कसी बना गिनू कसी तो बाद भला बंदा बोलन जोगे नहीं रहा सा ही चढ़ा बैठा होते। इस वास्ते मैं पहले शुरू कि चक्की तो मैं 2-3 मिनट पहले क्लिप बनावा चा तो हूँ असं जुलते पे कसी बने दे पे गर्मी ठीक है बहुत ज़्यादा। टाइम ठीक है 11:15 का बहुत ज़्यादा गर्मी है बस पानी खीना या ये तो कड़ी खाऊंगा तो पानी पीना पाए हूँ असं बह के पहले पानी पीते पाए हैं ठीक है। तो यार वास्ते तरसला इं करा पे शरबत बन पाई हूँ जो वे वलाह को लग सी ना वो इन नाल ना खुशकी तीन शरबत नाल शरबत पी लेना पे वलाह इन लगती तमाशा टिका के अस हूँ बड़े औखे अज काम फसे पाए बड़े औखे काम लेकिन करना तो है ना बस इंदा इंशाल्लाह एको कर एको यानी कि इंदा एंड करके हूँ मारनी स्प्रे है भाई स्प्रे के 500 रुपए की स्प्रे पूरिया कसियां ते बहु है ते 2000 रुपया खर्चा थी वे एक कसी खालन के उत्ते जलालाती ज्यादा है भाई पैसे का भी नुकसान है पिया बस स्प्रे करे सोते अस हूँ पानी पी गिनू ते वात अस खड़ते पाए इंशाल्लाह जोर ला के कम करें खाने हैं जो शाम को कोई इनाम मिलना हो सही कोई इनाम शनाम नहीं देते कश नहीं होती बिल्कुल बस इो कुछ शाम को आगने आज चंगा काम किए वे सही है कमाओ तो सा अपनी कट्ठी आप करनी है। हाय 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 चाचा पानी पीना पानी भी पी लो ना जिमें ये तेरा काम है जिमें पी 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 ज्यादा ठंडा सिर शाम थी सी ख्याल करे ना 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 तू पी के आखिर ते आखिर ते आखिर सोना तुम कर हां तेरा मम्मा को बदन वास्ते काम की रे चाचा। ओए होए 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 बड़ी गर्मी है बड़ी गर्मी है बड़ी चौका टाइम लाग वैसे उतना अंदाजा घंटा लग गया सी पक्का ठका हैं हाँ काम मजबूती वाला की हूँ अगर गर्मी बदनी है घटनी नहीं हूं नाल हाँ बुट पी है। हाँ यार बटूर खाना दिते ने आज ये बदे न कर तो मैं कि थामी मैं सुता ला थामी अच्छा ला
ਹੁਣ ਅਸਾਂ ਵਹਿੰਦੇ ਪਏ ਹਾਂ ਉਹ ਕਰਾਣ ਬੰਨੇ ਕੱਢਣ। ਅਸਾਂ 1 ਵਜੇ ਕੀਤੀ, 1 ਵਜੇ ਛੁੱਟੀ ਕੀਤੀ, ਅਸਾਂ 1 ਵਜੇ ਛੁੱਟੀ ਕੀਤੀ। ਅਸਾਂ 1 ਵਜੇ ਤੋਂ ਬਾਅਦ ਮੈਂ ਸੁੰਮ ਗਿਆ, 4 ਵਜੇ ਆਈ ਨਮਾਜ਼ ਜਨਾਜ਼ਾ ਅਤੇ ਬਾਹਰ ਸੰਗਤੀ ਆਏ, ਦੋਸਤ ਆਇਆ ਬੈਠਾ ਸੀ, ਫੋਨ ਤੋਂ ਫੋਨ ਮੈਂ ਕੋਈ ਯਾਦ ਕੋਈ ਨਹੀਂ ਨਮਾਜ਼ ਜਨਾਜ਼ੇ ਤੋਂ ਮੈਨੇ ਬਸ ਊਂ ਮੈਂ ਕੋ ਕਾਲਾਂ ਕਰ ਕਰਕੇ ਉਠਾਏ। ਮੈਂ ਕਿਹਾ ਬਿਸਮਿਲਾ ਜੁਲਦੇ ਪਏ ਹੁਣੇ ਨਮਾਜ਼ ਜਨਾਜ਼ਾ ਭੁਗਤੇ ਨਹੀਂ ਆਏ, ਨਮਾਜ਼ ਜਨਾਜ਼ਾ ਭੁਗਤਾ ਕੇ ਵਾਲ ਤਾਂ ਖਰਾਬ ਤੇ ਕਹਿੰਦੇ ਉਹ ਭਟਕੀ ਬਦੀ ਰਹਿ ਗਈਆਂ ਅਤੇ ਹੁਣ ਵਾਲਾ ਅਸਾਂ ਆਪਣੇ ਕੰਮ ਕੋ। ਇਹ ਦੇਖੋ ਇਹ ਉਹ ਕਸੀ ਹੈ ਜਿਹੜੀ ਬਣੇ ਦੇ ਰਹੇ ਅਸੀਂ, ਹੁਣ ਜੁਲਦੇ ਪਏ ਆਪਣੇ ਕੰਮ ਦੇ ਉੱਤੇ। ਉਹ ਕੋ ਸੈੱਟ ਕੀਤੀ ਆਉਂ, ਉਹਦੇ ਤੋਂ ਬਾਅਦ ਕਰੇ ਸੋ ਸਪਰੇ ਫਾਰਕ ਨਹੀਂ ਬਣਾ ਬਿਲਕੁਲ। ਅਸੀਂ ਚੁਟਕੇ 'ਚ ਕੰਮ ਕੀਤਾ, ਸਿਰਫ 2 ਘੰਟੇ ਲੱਗੇ ਨੇ ਸਾਕੋ, ਇਹ ਕਸੀ ਬਣੇ ਨੇ ਹੁਣ ਅਸਾਂ ਵਹਿੰਦੇ ਵਧਿਆ ਘਰ ਤੋਂ ਅਤੇ ਉੱਥੇ ਜੁਲਦੇ ਹਾਂ ਦੇਖਦੇ ਹਾਂ ਕਿ ਸਪਰੇ ਆਈ ਪੀ ਹੈ ਵਾਤੂ ਅਟਾਲ ਸਟਾਰ FMC ਕੰਪਨੀ ਦੀ ਉਹ ਕੁਛ ਹੈ ਨਹੀਂ ਹੈ ਅਤੇ ਉਹ ਦੇਖਦੇ ਹਾਂ ਵੀ ਆਏ ਮੇਰੇ ਹੱਥ ਦੇ ਉੱਤੇ ਹੀ ਜਾ ਦੇ ਉੱਤੇ ਨਾ ਹੁਣੇ ਹੁਣੇ ਰੋੜੀ ਨਿਕਲੀ ਆਈਏ, ਦਰਦ ਵੀ ਕੋਈ ਨਹੀਂ ਅਤੇ ਇਹਦੇ ਦੀ ਥਈ ਵੀ ਆਈਏ ਜੰਦਰਾ ਚਾਤੀਆ ਮੈਂ ਬਸ ਜਲੋਂ ਘਰ ਦੇਖੂ ਥਾਂ ਅਗਰ ਤਾਕਤ ਹੈ ਇਤਨੀ ਟਾਲ ਸਟਾਰ ਮਾਰਨ ਦੀ ਤਾਂ ਮਰੇ ਨਹੀਂ ਆਏ ਨਾ ਤਾਂ ਫਿਰ ਬਲਕ ਵੀ ਆਹ ਕੰਮ ਕਰੇ ਸੋ ਵੀ ਆਹ ਕਰ ਸਕਦੇ ਹਾਂ। ਸਾਰੇ ਹਾਲਾਤ ਵਾਕਿਆਤ ਕੋ ਮੱਦੇਨਜ਼ਰ ਰੱਖਦੇ ਹੋਏ ਅਦਾਲਤ ਇਹ ਨਤੀਜੇ 'ਤੇ ਪਹੁੰਚ ਗਈ ਹੈ ਕਿ ਅਸਾਂ ਸ਼ਾਮ ਕੋ ਮੈਂ ਸਪਰੇ ਮਰੇ ਨਾ ਵੀ ਤਾਂ ਬਚਦਾ ਹੀ ਨਾ ਵੀ ਹੁਣ ਬਹੁਤ ਜ਼ਿਆਦਾ ਗਰਮੀ ਥੀ ਗਈ, ਦਿੱਲੀ 'ਚ ਆਇਆ ਕੋਈ ਇਹਦੀ ਖਾਸ ਬਿਮਾਰੀ ਕੋਈ ਨਹੀਂ ਲੱਗੀ ਪਈ ਹੋਏ ਇਸ ਬੂਟੀ ਮੈਂ ਤਾਂ ਦਿੱਲੀ ਸਮਝਿਆ, ਦਿੱਲੀ ਕੌਣ ਪਟੇਂਦੇ ਅਤੇ ਅਲਹਮਦੁਲਿਲਾ ਝਾੜ ਵਾਲੀ ਤਿੱਲੀ ਮੇਰੀ ਚੰਗੀ ਪਈ ਇੱਥੇ ਹੀ ਸਿੰਗਲ ਟਹਿਣੀ ਵਾਲੀ ਝੜੀ ਏ ਤਿੱਲੀ ਇਹ ਵੀ ਚੰਗੀ ਥਈ ਪਈ ਹੈ ਇਨਸ਼ਾਅੱਲਾ ਜੁਗਾੜ ਮਰ ਮਾਰੇ ਸੇ ਇਹਦਾ 'ਚ ਕਾਮਯਾਬ ਥੀਂਦੇ ਪਏ ਹੈ ਕਿਹੜਾ 14 Pro Max ਕਿਨਸੋਂ ਨਾਨ ਪੀਟੀਏ ਇਨਸ਼ਾਅੱਲਾ ਲਾ ਪਾ ਕੇ ਕੋ ਰੰਗ ਲੈਂਦਾ ਪਾਏ ਬਸ ਆਈਫੋਨ ਕਿਨਸੋਂ ਬਾਏ ਸ਼ੌਕ ਪੂਰੇ ਥੀ ਕਿ ਨਹੀਂ ਕਈ ਫੋਨ ਵਾਲਾ ਰਹਿ ਗਏ ਇਹ ਗਿਣਦੇ ਹੈ ਅਤੇ ਹੁਣ ਸ਼ਾਮ ਵੀ ਇੱਥੇ ਜਾਈਏ ਕੰਮ ਵੀ ਖਰਾਬ ਹੈ ਸਾਰਾ ਸਰ ਠੀਕ ਹੈ ਜ਼ਬਰਦਸਤ ਹੈ ਪਈਏ ਜ਼ਬਰਦਸਤ ਇਹਨਾਂ ਦਾ ਸਿੱਟਾ ਪੱਟੂ ਆਹ ਕਿਸਮਤ ਨਾਲ ਗਾਈਆਂ ਪੱਟੇ ਜਲੂ ਅੱਲਾ ਦੇ ਦਾਖਲੇ ਅੱਲਾ ਮਾਫ਼ ਕਰੇ ਸੀ ਲੋਕ ਮੁਲਕ ਦਾ ਪੈਸਾ ਪੀ ਗਏ ਉਹਨਾਂ ਕੋਲ ਅੱਲਾ ਮਾਫ਼ ਕਰੇ ਸੀ ਸਭ ਕੁਝ ਸਿੱਟੇ ਬਾਰੇ ਮਾਫ਼ ਕਰਦੇ ਸੀ ਮਿਲਦੇ ਭਾਈ ਸਿੱਟਾ ਪੱਟਣ ਹੈ ਨਾ ਵੈਸੇ ਆਪਸ ਦੀ ਗੱਲ ਹੈ ਲੋਕ ਮਰੀ ਪੀ ਗਏ ਕੋਈ ਮਸਲਾ ਨਹੀਂ ਸਾਥ ਇੱਕ ਸਿੱਟਾ ਮਾਫ਼ ਨਾ ਕਰੇ ਸੀ ਕਰਦੇ ਸੀ ਇਨਸ਼ਾਅੱਲਾ ਠੀਕ ਪਟੂ ਮਸ਼ਵਰਾ ਦਿਓ ਤੁਹਾਨੂੰ ਸਲਾਹ ਕਰਕੇ ਪਟੇ ਨਾ ਪਿਆ ਤੁਸੀਂ ਮੇਰੇ ਇਕੱਠੇ ਬਰਾਬਰ ਦੇ ਸ਼ਰੀਕ ਹੀ ਵੀ ਗੁਨਾਹ ਦੇ ਵਿੱਚ ਕਿਉਂਕਿ ਤੁਸਾਂ ਛੱਲੀ ਪੱਟ ਗਈ ਤੀ ਛੱਲੀ ਤਾਂ ਕੀਤੀ ਹੈ ਮੈਂ ਪੱਟ ਜੁਲਦੀ ਅੱਛਾ ਇੱਕ ਪੱਟੀ 'ਚ ਮੈਨੇ ਕਰੀ ਸੁੱਕਿਆ ਉਹ ਤਾਂ ਲੂਣ ਛੂਣ ਵਾਲੀ ਤਗਾਰੀ ਵਿੱਚ ਗਰਮ ਕਰਕੇ ਦਿੰਦੇ ਹਨ ਅਤੇ ਮੈਂ ਕਿਸ 'ਤੇ ਉਹ ਕਰੇ ਸਾਂ ਅੱਛਾ ਦੇਖੇ ਤਾਂ ਇਹਦੇ ਹਿਸਾਬ ਕਿਤਾਬ ਇਹ ਦੇਖੋ ਹੁਣ ਜਲਦੇ ਪਏ ਆਈ ਕੁਛ ਛਿਲੇ ਨਹੀਂ ਆਏ ਠੀਕ ਹੈ ਛਿਲ ਕੇ ਦੇ ਦਿਆਂ ਇੱਕ ਮੈਂ ਉੱਪਰ ਪੰਜਾਬ ਗਿਆ ਚਾਵਲਾਂ ਵਾਲੇ ਸੀਜ਼ਨ ਦੇ ਉੱਤੇ ਉੱਥੇ ਨਾ ਇਵੇਂ ਪਲਾਟ ਹਨ ਵੱਡੇ ਵੱਡੇ ਮਕਾਇਆਂ ਦੇ ਰੋਡ ਤੋਂ ਗੁਜ਼ਰਦੇ ਪਏ ਅਸੀਂ ਬਸ ਜਿਹੜਾ ਸਾਡਾ ਡਰਾਈਵਰ ਉਹ ਹੈਵੀ ਸਪੀਡ ਦਾ ਬੰਦਾ ਉਹ ਵੱਟ ਕੇ ਰੱਖਦਾ ਸੀ ਗੱਡੀ ਕੋ ਬਸ ਉਹਦੇ ਸਫ਼ਰ ਮੁੱਕੇ ਅਤੇ ਅਸਾਂ ਉੱਥੇ ਜਿਹੜਾ ਲਗਾਏ ਉਹ ਨਾ ਪਰ ਪੰਜਾਬੀ ਸਾੜੀ ਵਾਲੀ ਸੋਚ ਦੇ ਨਹੀਂ ਹੁੰਦੇ ਉਹਨੇ ਇੱਕ ਜਿਵੇਂ ਲਾਈਨਾਂ ਹੋਣ ਉਹਨੇ ਇੱਕ ਲਾਈਨ ਦੀ ਜਿਹੜੀ ਆਖਰੀ ਦੋ ਯਾਨੀ ਕਿ ਪਹਿਲੀ ਓੜਾਈ ਪਈ ਉਹਦੀ ਉਹਨੇ ਇਹ ਛਿਲ ਖੜਾਈਆਂ ਹਨ ਉਹ ਰੱਤੇ ਕਲਰ ਦਾ ਵੀ ਯਾਨੀ ਕਿ ਨਿਕਲਾ ਖੜਾਈ ਇਹ ਤਾਂ ਕੋਈ ਦਿਖੇ ਨਾ ਕਿਹੜੇ ਕਲਰ ਦਾ ਹੈ ਇਹ ਇਹ ਕਲਰ ਦੀ ਨਿਕਲੀਏ ਇਹ ਪੀਲੀਏ ਵੀ ਥੋੜ੍ਹਾ ਕੈਮਰੇ 'ਚ ਜ਼ਾੜ ਦੀ ਵਜ੍ਹਾ ਤੋਂ ਤੁਹਾਨੂੰ ਸਹੀ ਉੱਥੇ ਵੀ ਮੇਰੇ ਕੋਲ ਥੋੜ੍ਹੀ ਸਫੈਦ ਨਜ਼ਰ ਆਉਂਦੀ ਪਈ ਹੈ ਸਕਰੀਨ 'ਤੇ ਵੀ ਲੇਕਿਨ ਇਹ ਜ਼ਿਆਦਾ ਪੀਲੀਏ ਪਈ ਇਹ ਹੁਣ ਇਹਦਾ ਦਾਣੇ ਗਿਣਤੀ
ਕਰਗਨ ਚੋ ਤੁਸਾਂ ਲੈਣੇ ਡਿੰਗਿਆ ਨਾ ਛਾ ਹਾਂ ਲੈਣਾ ਡਿੰਗਿਆ ਸਿੱਧਿਆ ਕੋਈ ਨਹੀਂ ਛੱਲੀ ਜਾ ਲੈਣਾ ਡਿੰਗਿਆ ਸਾਰਿਆਂ ਕਹਿ ਰਿਹਾ ਸੀ ਦਿਨ ਸਾਰੀਆਂ ਤਾਂ ਡਿੰਗਿਆ ਅੱਛਾ ਤੇਲੇ ਦਾ ਵੀ ਚੱਕਰ ਲੱਗ ਗਿਆ ਸਾਰਾ ਅੱਜ ਦਾ ਵਲੌਗ ਇੱਥੇ ਐਂਡ ਕਰੂੰ ਛਾ ਕਿਉਂਕਿ ਇਵੇਂ ਥੱਕੇ ਵਧਿਆ ਨਾ ਬਸ ਹਾਲਾਤ ਵਾਕਿਆਤ ਹੀ ਕੁਝ ਹੈ ਕਿ ਧਾਂ ਕੇ ਠੀਕ ਹੈ ਦੋ ਪੈਨਾ ਡਾਲਦੇ ਗੋਲੀਆਂ ਖਾ ਕੇ ਬਸ ਸੁਮਦੇ ਪਾਈਆਂ ਅਤੇ ਇਹ ਅਗਰ ਕਹੇ ਗਿਣਨੀਆਂ ਹੋਵੇ ਤਾਂ ਪਿੱਛੇ ਗਿਣ ਗਿਣੋ ਨਹੀਂ ਤਾਂ ਪਿੱਛੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ ਅੱਲਾ ਹਾਫਿਜ਼।